हकीम मेरी गल सुन यार, कानून दा सानू एहतराम करना चाहिदा है। ठीक है, सही गल है भाई। ओ यार, हेलमेट ता एक साइड ते छड़ दियो ना हकीम, मेनू ता अपनी फिकर पई। ओ कहदी हो की? ओए तू सुनया नहीं, कानून पास हो गया है, अभी 18 साल तो घट उम्र दा जेड़ा कोई गड्डी चलाऊगा ओते सिद्धी एफआईआर। मैं ता डर ता निकलदा ही नहीं पई। ए तुसी 118 कहो, 18 ते ना रहो। नाले दूसरी गल है, हेलमेट तो हर बंदे नु पाउणा चाहिए चाचे खा। बिल्कुल जी, बिल्कुल बिल्कुल। हकीम ने भी हेलमेट ले लिया जी एक। अच्छा जी। हां जी, फिर आके ते दा लास्ट तक बन्नी इथे आए गा। यार ता हकीम साहब, इन्नू भी नहीं लभया हेलमेट ते इथे सिर ते पकाना बन के फिरंदे। अपने दुश्मनां नु ना उहनां दे बूहे ते जाके ते हेलमेट पा के उत्तों दी हाथ फेर के कहण दा मैं मिल लांगा तुहानू। कालू हेलमेट ले आया वा, ओ पुठा पा के पार सेंज करके। मिठे इने हेलमेट नहीं लब्बा कालू नू, सिर ते सिरी बनी, ओ कोई डरदा ही ना चलान करी। आवाज जेड़ा वा चलान तो इना डरया वा, हेलमेट पा के शेव कराउन दिया वा। नो नहीं दिया, रोज मरा जिंदगी नहीं बना। ओ फकीर नहीं मांगदे हुंदे कुछ को, आहो उन्हें कहना नहीं, मैं जरा शहर जाना यार। बड़ा बेवकूफ आ, चलान तो इन्ना डरया शनाती कार दी फोटो खिचाउणी ते हेलमेट पा के खिचाउण डया दा। हकीम साहब आ बास ता बड़ा जमा ही बेवकूफ बंदा आ। ओ किदा आटा गुन के इत्थे लपेट लिया, कहंदा हुण हेलमेट फिटिंग च आए। हकीम साहब, चाचा भी काला हेलमेट लाया ते रंग चिट्टा करन वाली क्रीम हेलमेट दे उत्ते ही लाई आवे, ओ 2 महीने बाद हेलमेट चिट्टा होया, आप विचों काला ही निकलिया। जिहड़े पता लैण आए फिर तुर के निकल गया, लम्मा पिया एडा पागल इन्हें भी हैंड फ्री लाई ते उत्तों हेलमेट पाए ते पुज्जे दाणे अंज हेलमेट ते मारी जाण। ਇਹਦਾ ਵਿਆਹ ਸੀ ਤੇ ਚਲਾਨ ਤੋਂ ਇੰਨਾ ਡਰਿਆ ਵਾ ਕੁੱਲੇ ਦੇ ਉੱਤੋਂ ਦੀ ਹੈਲਮਟ ਪਾਇਆ ਹੋਇਆ ਅੱਜ ਕੱਲ੍ਹ। ਵਿਖੇ ਇਹਨੂੰ ਕਿਤੇ ਕਾਲੂ ਨੂੰ ਹੈਲਮਟ ਨਹੀਂ ਲੱਭਿਆ, ਸਿਰ ਤੇ ਇੱਟ ਰੱਖ ਕੇ ਅੱਧਾ ਫੁੱਟਬਾਲ ਬੰਨਿਆ, ਉਹ ਕਿਤੇ 2 ਕੁ ਜੰਪ ਲੱਗੇ ਇੱਟ ਸਾਫ ਨਜ਼ਰ ਆਵੇ। ਉਹ ਨਹੀਂ ਏਡਾ ਕੋਈ ਏਡੀ ਕੋਈ ਸਖਤੀ ਨਹੀਂ ਆਇਆ, ਮੈਂ ਬਾਹਰੋਂ ਹੀ ਆਇਆ, ਮੈਂ ਬਸ ਅਫਸਰ ਮੇਰੇ ਪਿੱਛੇ ਪੈ ਗਿਆ, ਏਡੀ ਕੋਈ ਸਖਤੀ ਨਹੀਂ ਆਇਆ। ਬੜੀ ਸਖਤੀ ਹੋਈ ਆ ਪਾਗਲਾ। ਸਖਤੀ ਤੇ ਉਸ ਬੰਦੇ ਦੀ ਜਿਹਦਾ 2000 ਗਿਆ ਮਿੱਠੇ ਖਾਂ। ਮੈਂ ਗੱਲਾਂ ਗੁੱਲਾਂ ਜਿਹਨੂੰ ਟਾਲ ਦੇਣਾ ਸੀ, ਤੁਸੀਂ ਬਹਾਦਰੀ ਦਿਖਾ ਕੇ 2000 ਦੇ ਕੇ ਉਹਨੂੰ ਫਸ ਗਏ ਨਾ, ਹੁਣ ਮੇਰੇ ਕੋਲ ਕਿੱਥੋਂ ਲੈਣਾ ਤੁਸੀਂ? ਮੈਂ ਤੇਰੇ ਕੋਲ 2000 ਲੈਣਾ ਮਿੱਠੇ ਖਾਂ, ਮੈਂ ਤੈਨੂੰ ਦੱਸ ਦਿੱਤਾ ਹੀ। ਇਹਦਾ ਕੋਈ ਜ਼ਮਾਨਤੀ ਹੈਗਾ? ਕਿਹਨੇ ਕਿਹਾ ਸੀ 2000 ਰੁਪਏ ਕੱਢ ਕੇ? ਆ ਦੇਖਣਾ ਵੀ ਇਸਲੇ ਤੁਹਾਨੂੰ ਕੋ ਵੇ ਤੂੰ ਕਿਤੇ। ਮੈਂ ਸ਼ਨਾਤੀ ਕਾਰਡ ਵੀ ਦਿੱਤਾ ਵਾ। ਹਾਂਜੀ, ਉਹ ਸ਼ਨਾਤੀ ਕਾਰਡ ਤਾਂ ਖੈਰ ਆ ਯਾਰ, 2000 ਨਹੀਂ ਮੇਰੇ ਕੋਲ ਦਿੱਤਾ ਜਾਣਾ। ਓ ਯਾਰ ਮੇਰੀ ਗੱਲ ਸੁਣੋ, 2000 ਓਏ ਕਿੱਸਾ ਤੇਰਾ ਜ਼ਨਾਟੇਦਾਰ ਮੂੰਹ ਆ, ਮੈਂ ਤੇਰੇ ਕੋਲ 2000 ਲੈ ਕੇ ਜਾਣ ਛੱਡਣੀ ਹੈ? ਲੈ ਲੈ ਲਈ ਜੇ ਲੈ ਹੁੰਦਾ। ਹਾਂ ਆ ਲੈਣ ਤੇ ਜਾਨੀ ਖਾਨ ਨੂੰ ਚਲੋ ਦੱਸਿਓ ਫਿਰ। ਬੇਵਕੂਫ ਕੀ ਆ ਬੰਦਾ, ਤੂੰ ਐਵੇਂ ਉਹਦੀ ਜਗ੍ਹਾ ਤੇ 2000 ਭਰਤਾ? ਅੱਛਾ ਜੀ ਸਾਹਿਬ, ਇਹ ਡਾਕਟਰ ਸਾਹਿਬ ਅੱਲਾ ਜੀ। ਭਾਜੀ ਸਾਡੀ ਇੱਥੇ ਹੀ ਡਿਊਟੀ ਬਾਹਰ, ਇੱਥੇ ਨਾਲ ਆ ਮੋਰ ਨਾਲ ਹੀ। ਹਾਂਜੀ, ਆ ਚੌਂਕ 'ਚ ਤੇ 3 ਸੋਹਣੀਆਂ ਆਈਆਂ ਦੁੱਧ ਪਤੀਆਂ ਭੇਜੋ, ਜਦੋਂ ਅਫਸਰ ਆਏ ਨੇ ਉਹਨਾਂ ਨੂੰ ਪਿਆਣੀਆਂ। ਠੀਕ ਆ, ਆ ਜਾਂਦੀਆਂ ਇੱਥੇ ਹੀ ਭਾਜੀ। ਦੇਖੋ ਤੁਸੀਂ ਇੱਥੇ ਨਾਲ ਸਾਡੇ ਵਿੱਚ ਸਾਡੇ ਗਵਾਂਢੀ ਹੋ ਕੇ ਸਾਡੇ ਕੋਲ ਪੈਸੇ ਲੈ ਗਏ ਤੁਸੀਂ। ਹਕੀਮ ਸਾਹਿਬ, ਗਵਾਂਢੀ ਸ਼ਵੰਢੀ ਕੋਈ ਨਹੀਂ, ਉਹ ਬੰਦਾ ਜੋ 100 ਦੀ ਸਪੀਡ ਤੇ ਮੋਟਰਸਾਈਕਲ ਚਲਾਉਂਦਾ ਆ ਰਿਹਾ, ਠੀਕ ਆ, ਗੰਨੇ ਵਾਲੀ ਟਰਾਲੀ ਫੁੱਲ ਉਹਦੇ ਵਿੱਚ ਵਜੇ, ਠੀਕ ਆ, ਉਹਦੇ ਇੰਜ ਚਬਾੜੇ ਬਿਖਰ ਕੇ ਬਾਹਰ ਆ ਜਾਣ। ਭਾਜੀ ਜਾਓ ਜਾਓ, ਅੱਛਾ ਵਾ ਮੈਂ ਲੈ ਕੇ ਆਉਣਾ, ਜਾਓ। हेलमेट दे उत्ते ही साबण लाके झग बणाउण दे। तौलिया मारदा हेलमेट ते बाहर आ गया। चलान तो इन्ना डरिया हकीम बादशाह, शीशे मोहरे खलो के ते हेलमेट दा चीर कढ़न दिया पूरा। ओ ते इन्ना डरिया होया नाल तेल ला के अज हेलमेट ते लाउण दिया। की साल हल्की जी ना तबीयत मस्त जई सी इहदी, ते हेलमेट पा के उत्तों फुल लाया। हकीम साहब, इन्ना हेलमेट तो डरिया ए ते दी बेगम बाजार जाण ते भरजाई नूं भी हेलमेट पाया होया उहदा। ਕੰਮ ਤੇ ਜਾਣ ਲੱਗਾ, ਬੱਚਾ ਵੀ ਹੈਲਮਟ ਪਾ ਕੇ ਖੜਾਉਣ ਡਿਆ। ਉਹ ਡਰੀ ਜਾਵੇ, ਕਹਿੰਦਾ ਖਰੇ ਕੌਣ ਆ।
ਐਡਾ ਡਰਿਆ ਚਲਾਉਣ ਤੋਂ ਹੈਲਮਟ ਦੇ ਵਿੱਚ ਨਾ ਵਰੇ ਵੇ ਨਾ ਸਰਾਖ ਮਰਾਉਣ ਦਿਆ ਮੈਂ ਕਿਹਾ ਇਹ ਕੀ ਕਹਿੰਦਾ ਹੈਂਡ ਫਰੀਆਂ ਲਾਉਣੀਆਂ ਹੁੰਦੀਆਂ ਇਨਸਾਨ ਹੈਲਮਟ ਪਾ ਕੇ ਕਿਤੇ ਕਾਲੂ ਸਿਗਰਟ ਪੀ ਦਿਆ ਉਹ ਸ਼ੀਸ਼ਾ ਥੱਲੇ ਡਿੱਗ ਗਿਆ ਕੱਲਾ ਫਿਲਟਰ ਹੀ ਮੂੰਹ ਚ ਰਹਿ ਗਿਆ ਹੈਲਮਟ ਜਦੋਂ ਇਹਨੇ ਕਾਲੂ ਨੇ ਪਾ ਲਿਆ ਨਾ ਉਹਦਾ ਕਹਿੰਦੀ ਸ਼ੀਸ਼ਾ ਨਹੀਂ ਸੀ ਬੰਦ ਹੋਇਆ ਕਿਉਂ ਉਹ ਖਰਾਕ ਵਾਲੀ ਨਾਲੀ ਲੱਗੀ ਸੀ ਨਾ चला गया ओहो हो कीम साहब बहुत सख्ती है सही गल हेलमेट दुखो तो बदन नंगल बड़े नहीं देन दे सही गल हेलमेट नहीं पाया भाई ओ पाजी मैं तो पैदल हां ਸਾਨੂੰ ਬੇਵਕੂਫ ਸਮਝਿਆ ਮੋਟਰਸਾਈਕਲ ਦੀ ਆਵਾਜ਼ ਨਹੀਂ ਆ ਰਹੀ ਮੈਨੂੰ ਉਹ ਤਾਂ ਮੈਂ ਮੂੰਹ ਨਾ ਕਰਨ ਡਿਆ ਸੀ ਮੋਟਰਸਾਈਕਲ ਬਾਹਰ ਖਿਲਾਰ ਕੇ ਆਏ ਕਿਤੇ ਉਹ ਨਹੀਂ ਭਾਜੀ ਮੈਂ ਮੂੰਹ ਨਾ ਮੈਂ ਕਰਨ ਡਿਆ ਸੀ ਗਰੀਬ ਆਦਮੀ ਆ ਤੇ ਸੱਚੀ ਮੁੱਚੀ ਮੂੰਹ ਨਾਲ ਆਵਾਜ਼ ਕੱਢਣ ਡਿਆ ਸੀ ਹਕੀਮ ਸਾਹਿਬ ਗਰੀਬ ਆਦਮੀ ਹੈ ਨਾ ਆਪਣਾ ਅਹਿਸਾਸ ਨਹੀਂ ਕਰ ਰਿਹਾ ਮੂੰਹ ਨਾਲ ਬੇਸ਼ੱਕ ਆਵਾਜ਼ ਕੱਢ ਰਿਹਾ ਮੂੰਹ ਨਾਲ ਆਵਾਜ਼ ਸੁਣ ਕੇ ਚ ਕੋਈ ਬਸ 72 ਸੀਟੀ ਵੱਜੇ ਠੀਕ ਹੈ ਇਹਦੀਆਂ ਪਸਲੀਆਂ ਇੰਜ ਨਿਕਲ ਕੇ ਆਪਸ ਵਿੱਚ ਇੱਕ ਦੂਸਰੇ ਦੇ ਖੁੱਭ ਕੇ ਇੰਜ ਗੁੱਛਾ ਜਿਹਾ ਬਣ ਜੇ ਠੀਕ ਠੀਕ ਆ ਉਹ ਜਿਹੜੀ ਇਹਦੀ ਨਿਕਲ ਕੇ ਉੱਥੇ ਸੜਕ ਤੇ ਡਿੱਗੇ ਪਿੱਤਾ ਇਹਦਾ ਪਾੜ ਜੇ ਗੁਰਦਿਆਂ ਦੇ ਵਿੱਚ ਇਹਦੇ ਸ਼ੀਸ਼ੇ ਵੜ ਜਾਣ ਬੱਸ ਦੇ ਠੀਕ ਆ ਤੇ ਫਿਰ ਇਹਦਾ ਕੌਣ ਜ਼ਿੰਮੇਦਾਰ ਆ ਯਾਰ ਹਕੀਮ ਮੇਰੀ ਗੱਲ ਸੁਣ ਯਾਰ ਕਾਨੂੰਨ ਦਾ ਸਾਨੂੰ ਇਹਤਰਾਮ ਕਰਨਾ ਚਾਹੀਦਾ ਆ ਠੀਕ ਹੈ ਸਹੀ ਗੱਲ ਆ ਬਈ ਓ ਯਾਰ ਹੈਲਮਟ ਤਾਂ ਇੱਕ ਸਾਈਡ ਤੇ ਛੱਡ ਦਿਓ ਨਾ ਹਕੀਮ ਮੈਨੂੰ ਤਾਂ ਆਪਣੀ ਫਿਕਰ ਪਈ ਓ ਕਹਦੀ ਹੋ ਗਈ ਓ ਤੂੰ ਸੁਣਿਆ ਨਹੀਂ ਕਾਨੂੰਨ ਪਾਸ ਹੋ ਗਿਆ ਹੈ ਵੀ 18 ਸਾਲ ਤੋਂ ਘੱਟ ਉਮਰ ਦਾ ਜਿਹੜਾ ਕੋਈ ਗੱਡੀ ਚਲਾਊਗਾ ਉੱਤੇ ਸਿੱਧੀ FIR ਆ ਤਾਂ ਨਾਮ ਤਾਂ ਨਿਕਲਦਾ ਹੀ ਨਹੀਂ ਪਏ ਐ ਤੁਸੀਂ 118 ਕਹੋ 18 ਤੇ ਨਾ ਰਹੋ ਨਾਲੇ ਦੂਸਰੀ ਗੱਲ ਇਹ ਹੈਲਮਟ ਤਾਂ ਹਰ ਬੰਦੇ ਨੂੰ ਪਾਉਣਾ ਚਾਹੀਦਾ ਚਾਚੇ ਖਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਆ ਹਕੀਮ ਨੇ ਵੀ ਹੈਲਮਟ ਲੈ ਲਿਆ ਜੀ ਇੱਕ ਅੱਛਾ ਜੀ ਹਾਂਡੀ ਫਿਰ ਰੱਖ ਕੇ ਤੇ ਤਾਂ ਲਾਸਟ ਤੱਕ ਬੰਨੀ ਇੱਥੇ ਆਇਆ ਯਾਰ ਤਾਂ ਹਕੀਮ ਸਾਹਿਬ ਇਹਨੂੰ ਵੀ ਨਹੀਂ ਲੱਭਿਆ ਹੈਲਮਟ ਤੇ ਇੱਥੇ ਸਿਰ ਤੇ ਪਕਾਨਾ ਬੰਨ ਕੇ ਫਿਰ ਆਉਂਦੇ ਆਪਣੇ ਦੁਸ਼ਮਣਾਂ ਨੂੰ ਨਾ ਉਹਨਾਂ ਦੇ ਬੂਹੇ ਤੇ ਜਾ ਕੇ ਤੇ ਹੈਲਮਟ ਪਾ ਕੇ ਤੇ ਉੱਤੋਂ ਦੀ ਹੱਥ ਫੇਰ ਕੇ ਕਹਿਣਾ ਮੈਂ ਮਿਲ ਲਾਂਗਾ ਤੁਹਾਨੂੰ ਕਾਲੂ ਹੈਲਮਟ ਲਿਆਇਆ ਵਾ ਉਹ ਪੁੱਠਾ ਪਾ ਕੇ ਪਾੜਦਾ ਇੰਜ ਕਰਕੇ ਮਿੱਠੇ ਇਹਨੇ ਹੈਲਮਟ ਨਹੀਂ ਲੱਭਾ ਕਾਲੂ ਨੂੰ ਸਿਰ ਤੇ ਸਿਰੀ ਬੰਨੀ ਉਹ ਕੋਈ ਡਰਦਾ ਹੀ ਨਾ ਚਲਾਨ ਕਰੇ ਆਵਾਜ਼ ਜਿਹੜਾ ਵਾ ਚਲਾਨ ਤੋਂ ਇੰਨਾ ਡਰਿਆ ਵਾ ਹੈਲਮਟ ਪਾ ਕੇ ਸ਼ੇਵ ਕਰਾਉਣ ਦਿਆ ਵਾ ਨਾਉਣ ਨਹੀਂ ਦਿਆ ਰੋਜ਼ ਮਰਾ ਜ਼ਿੰਦਗੀ ਦੀ ਉਹ ਫਕੀਰ ਨਹੀਂ ਮੰਗਦੇ ਹੁੰਦੇ ਕੁਝ ਕੋਲ ਆਹੋ ਉਹਨੂੰ ਕਹਿੰਦਾ ਨਹੀਂ ਮੈਂ ਜਰਾ ਸ਼ਹਿਰ ਜਾਣਾ ਯਾਰ ਬੜਾ ਬੇਵਕੂਫਾ ਚਲਾਨ ਤੋਂ ਇੰਨਾ ਡਰਿਆ ਸ਼ਨਾਤੀ ਕਾਰ ਦੀ ਫੋਟੋ ਖਿਚਾਉਣੀ ਤੇ ਹੈਲਮਟ ਪਾ ਕੇ ਖਿਚਾਉਣ ਡਿਆ ਦਾ ਚਾਚਾ ਵੀ ਕਾਲਾ ਹੈਲਮਟ ਲਿਆ ਤੇ ਰੰਗ ਚਿੱਟਾ ਕਰਨ ਵਾਲੀ ਕਰੀਮ ਹੈਲਮਟ ਦੇ ਉੱਤੇ ਹੀ ਲਾਈ ਜਾਵੇ ਉਹ 2 ਮਹੀਨੇ ਬਾਅਦ ਹੈਲਮਟ ਚਿੱਟਾ ਹੋਇਆ ਆਪ ਵਿੱਚੋਂ ਕਾਲਾ ਹੀ ਨਿਕਲਿਆ ਵੈਸੇ ਹਕੀਮ ਸਾਹਿਬ ਤੁਹਾਨੂੰ ਸਾਨੂੰ ਹੈਲਮਟ ਦੀ ਲੋੜ ਆ ਮੇਰੇ ਸ਼ਿਕੀਦ ਨੇ ਸਿਰਫ ਇੱਥੇ 2 ਤਣੀਆਂ ਹੀ ਲਾਉਣੀਆਂ ਵਾ